Z5 ऐप डाउनलोड करो ते देखो पूरे एपिसोड बिल्कुल फ्री। मम्मी ओ देखो उते लेडीज लिए वोकेशनल सेंटर खुल रहा है। ओ क्यों हुंदा कीरत? आजो उते जाके ही दस दिया, नाले उते जाके वेख भी लेने लेडीज नु की सिखांदे। भाभी कल अखबार च साडी फोटो आएगी। मैं तो यकीन ही नहीं हो रहा कि मिनिस्टर साहब ने साडे परिवार नु सेवा करन दा इन्ना वड्डा मौका दिता। किरण जोत शम्मी जी ने ना ये बहुत मेहनत ना कमाया। अजकल मिनिस्टर साहब नु शम्मी जी दी लोड़ है, क्योंकि शम्मी जी ना खड़ के ना मिनिस्टर साहब दा भी कद उच्चा हो जांदा है। पर ये शम्मी अंकल ते सरताज है किथे? किधरे नजर नहीं आ रहे। अर्शप्रीत ओ मिनिस्टर साहब दी वाइफ जसमीत कौर जी नु रिसीव करन गए हुए है, बस आंदे ही होने है। ਇਹਨਾਂ ਨੂੰ ਕਿਸਨੇ ਇਨਵਾਈਟ ਕੀਤਾ? ਇੱਕ ਮਿੰਟ, ਤੁਹਾਡਾ ਨਾਮ? ਕਿਰਤ ਸੇਠੀ। ਇੱਕ ਮਿੰਟ, ਇਹ ਲੋਕ ਨਾ ਜਾਣ ਬੁੱਝ ਕੇ ਉੱਥੇ ਆਉਂਦੇ ਆ ਜਿੱਥੇ ਸ਼ੰਮੀ ਜੀ ਹੁੰਦੇ ਆ। ਤੁਸੀਂ ਰੁਕੋ, ਇਹਨਾਂ ਨੂੰ ਇਹਨਾਂ ਦੀ ਅਸਲੀ ਔਕਾਤ ਨਾ ਵਿਖਾਉਣੀ ਪੈਣੀ ਹੈ। You are not allowed here. ਤੁਹਾਡਾ ਨਾਮ ਇਸ ਲਿਸਟ ਦੇ ਵਿੱਚ ਨਹੀਂ ਹੈ, ਇਸ ਲਈ ਤੁਸੀਂ ਅੰਦਰ ਨਹੀਂ ਜਾ ਸਕਦੇ। ਕਿਉਂ? ਅਸੀਂ ਕਿਉਂ ਨਹੀਂ ਅੰਦਰ ਜਾ ਸਕਦੇ? ਤੁਹਾਨੂੰ ਇੱਕ ਵਾਰ ਕਹਿਤਾ ਨਾ ਕਿ ਤੁਹਾਡਾ ਨਾਮ ਇਸ ਲਿਸਟ ਦੇ ਵਿੱਚ ਨਹੀਂ ਹੈ, ਤੁਸੀਂ ਅੰਦਰ ਨਹੀਂ ਜਾ ਸਕਦੇ। ਚੱਲ ਛੱਡ ਕੀਰਤ, ਅੱਜ ਤਾਂ ਫੰਕਸ਼ਨ ਦਾ ਉਦਘਾਟਨ ਹੀ ਹੈ ਨਾ, ਆਪਾਂ ਫੇਰ ਕਿਸੇ ਦਿਨ ਸੈਂਟਰ ਦੇਖ ਲਾਂਗੇ ਆ ਕੇ। ਚੱਲ ਆਪਾਂ ਚੱਲਦੇ ਹਾਂ ਹੁਣ। ਇੱਕ ਮਿੰਟ ਮੰਮੀ, ਇਹ ਤਾਂ ਗਲਤ ਗੱਲ ਹੈ ਨਾ। ਆ ਪ੍ਰੋਗਰਾਮ ਤਾਂ ਸਰਕਾਰੀ ਹੈ, ਫਿਰ ਸਰਕਾਰੀ ਫੰਕਸ਼ਨ ਵਿੱਚ ਕਿਸ ਗੱਲ ਦੀ ਇਨਵੀਟੇਸ਼ਨ? ਨਾਲੇ ਜੇ ਤੁਸੀਂ ਲੇਡੀਜ਼ ਨੂੰ ਹੀ ਨਹੀਂ ਅੰਦਰ ਜਾਣ ਦੇਣਾ, ਫਿਰ ਇਹ ਕਿਸ ਚੀਜ਼ ਦਾ ਉਦਘਾਟਨ ਹੋਇਆ? ਤੁਸੀਂ ਭਲਾ ਮੈਨੂੰ ਦੱਸੋ ਅਸੀਂ ਕਿਉਂ ਨਹੀਂ ਜਾ ਸਕਦੇ ਅੰਦਰ? ਕਿਉਂਕਿ ਇੱਥੇ ਨਾ ਸਾਡੇ ਵਰਗੇ ਖਾਸ ਲੋਕ ਹੈ। ਜਿੱਥੇ ਸਾਡੇ ਵਰਗੇ ਖਾਸ ਲੋਕ ਹੋਣ ਨਾ, ਉੱਥੇ ਤੁਹਾਡੇ ਵਰਗੇ ਲੋਕਾਂ ਦਾ ਆਉਣਾ ਤਾਂ ਦੂਰ ਦੀ ਗੱਲ ਹੈ। ਤੁਹਾਡੇ ਵਰਗੇ ਲੋਕ ਅੰਦਰ ਝਾਕ ਵੀ ਨਹੀਂ ਸਕਦੇ। ਇਹ ਤਾਂ ਸਰਕਾਰੀ ਫੰਕਸ਼ਨ ਹੈ, ਫਿਰ ਸਰਕਾਰੀ ਫੰਕਸ਼ਨ ਵਿੱਚ ਅਸੀਂ ਆਮ ਲੋਕ ਕਿਉਂ ਨਹੀਂ ਆ ਸਕਦੇ? ਕਿਉਂਕਿ ਇੱਥੇ ਸਾਡੇ ਵਰਗੇ ਖਾਸ ਲੋਕ ਹੈ। ਪਰ ਸਰਕਾਰ ਸਭ ਦੇ ਲਈ ਬਰਾਬਰ ਦੀ ਹੁੰਦੀ ਹੈ, ਤੇ ਫਿਰ ਆ ਸਰਕਾਰੀ ਫੰਕਸ਼ਨ ਵਿੱਚ ਕਿਸ ਗੱਲ ਦੀ ਇਨਵੀਟੇਸ਼ਨ? ਨਾਲੇ ਕੋਈ ਤੁਹਾਡਾ ਪਰਸਨਲ ਫੰਕਸ਼ਨ ਨਹੀਂ ਹੈ। ਹੋ, ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਤੁਹਾਡੇ ਵਰਗੇ ਲੋਕਾਂ ਨੂੰ ਨਾ ਇਨਵਾਈਟ ਕਰਨਾ ਚਾਹੀਦਾ। ਜੇ ਤੁਹਾਡੇ ਵਰਗੇ ਆਮ ਲੋਕ ਨਹੀਂ ਹੋਣਗੇ ਤੇ ਸਾਡੇ ਵਰਗਿਆਂ ਦੇ ਸਨਮਾਨ 'ਚ ਤਾੜੀਆਂ ਕੌਣ ਮਾਰੇਗਾ? ਮੈਨੂੰ ਨਾ ਤੁਹਾਡੇ ਤੋਂ ਬਹੁਤ ਕਿੰਨਾ ਆਉਂਦੀ ਹੈ, ਕਿਉਂਕਿ ਤੁਸੀਂ ਲੋਕ ਨਾ ਬਹੁਤ ਚਿੱਕੂ ਫੈਮਿਲੀ ਹੋ, ਜੋ ਕਿਧਰੇ ਨਾ ਕਿਧਰੇ ਚਿਪਕਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਹੋ। ਹੁਣ ਤਾਂ ਸਾਡਾ ਪਿੱਛਾ ਛੱਡ ਦਿਓ, ਹੁਣ ਸਾਡੇ ਕੋਲ ਕੁਛ ਨਹੀਂ ਮਿਲਣਾ। ਜੋ ਅਸੀਂ ਖੁਸ਼ੀ ਖੁਸ਼ੀ ਦੇਣਾ ਸੀ ਨਾ, ਉਹ ਅਸੀਂ ਭੀਖ ਵਿੱਚ ਦੇ ਚੁੱਕੇ ਹਾਂ। ਸਹੀ ਕਿਹਾ ਭਾਬੀ, ਸ਼ਰਮ ਤਾਂ ਇਹਨਾਂ ਨੇ ਵੇਚ ਕੇ ਖਾ ਲਈ ਹੈ। ਬਚਪਨ ਤੋਂ ਹੀ ਸਾਡੇ ਤੋਂ ਮੰਗਣ ਲੱਗੇ ਹੋਏ ਨੇ। ਗੁੱਡ ਮਾਰਨਿੰਗ ਮੈਮ। ਸ਼ਮਿੰਦਰ ਜੀ, ਸਾਰੀਆਂ ਤਿਆਰੀਆਂ ਹੋ ਗਈਆਂ? ਹਾਂਜੀ ਹਾਂਜੀ, ਬਸ ਤੁਹਾਡੀ ਵੇਟ ਹੋ ਰਹੀ ਸੀ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਲੈਟ ਮੀ ਗੈਸ, ਇਹ ਤੁਹਾਡਾ ਮੁੰਡਾ? Z5 ਐਪ ਡਾਊਨਲੋਡ ਕਰੋ ਤੇ ਵੇਖੋ ਸਾਰੇ ਐਪੀਸੋਡ ਬਿਲਕੁਲ ਫ੍ਰੀ।